प्रेस कॉन्फ्रेंस का कि जेडे पंजाबी एमेचर बॉडीबिल्डिंग एसोसीएशन जी साड़ी हैगी असी जिहड़ा नैशनल चैंपियनशिप जी 23, 24, 25 दिसंबर 2022 लुधियाना विखे करवाई जा रही है अंबेडकर भवन के होगी जिदे पूरे हिंदुस्तान के बोर्ड एसोसीएशन जिन्नी भी साड़िया स्टेट एसोसीएशन है वो मतलब टोटल जोड़े है बोर्ड मिला के साथ 45 जोड़े है बनते हैं 45 जो पार्टिसिपेट बच्चे जो करेंगे जो टोटल जोड़े साढ़े खिलाड़ी जोड़े ने ऑफिशियल टोटल मिला के मतलब 700 के करीब बच्चे होंगे सीनियर नैशनल बॉडीबिल्डिंग चैंपियनशिप जी 14वीं हैगी हिस्सा लेंगे जो साडा मेन मकसद इस पंजाब दे विच कराउण दा भी है कि असी यूथ नू मतलब कि जिहड़ा है नशा तो रहित करना उन्हां बच्चे जिहड़े साडे यंग जनरेशन जिहड़ी हैगी आ उन्हां ने इस चीज़ नू दिखाउणा कि अपने शरीर नू किदां तुसीं संभाल के रखना जिहदे नाल तुहाडा अपना तुहाडे परिवार दा तुहाडी सोसाइटी दा तुहाडे समाज दा जिहड़ा भला होवे इहनां नाल बच्चिआं दा होवे कि साडा मेन मकसद ही साडा जिहड़ा हैगा नशा मुक्त जिहड़ा उह करना है कॉम्पीटिशन सी कोलकाता जिहदे विच 11th जिहड़ा हैगा सी ईस्टर्न इंडिया कॉम्पीटिशन सी वो करवा के आया इस तो बाद समझ लीजिए कि 16 तरीक नूं आल इंडिया पुलिस गेम जिहड़ी हैगी आ पुणे दे विच वो हो रही है 16, 17, 18, 19 नूं उत्थे पंजाब पुलिस दी जिहड़ी जी गेम जी वो भी बॉडीबिल्डिंग हैगी है सब तो खुशी वाली गल फिर उ हैगी है कि असी ये रैकोगनाइज जी बॉडीबिल्डिंग पाया हुआ आल डिफेंस जी है पंजाब पुलिस BSCI आल डिस्ट्रिक्ट जिन्हें भी स्टेट स्टेटा की पुलिस हैगी BSF है CISF है CRP है जिदे बॉडीबिल्डिंग जी आ गई है तो सब तो वधिया खुशी वाली गल कि उन्होंने बच्चों को जॉब मिल रही है जेडे मेन मकसद जो सा इनकम टैक्स डिपार्टमेंट की है पोस्ट एंड टैलीग्राफ की हैगी है वह भर्ती हो रहे हैं साडा जिहड़ा कि जो बच्चे जे हम अभी देख रहे हैं कि जोड़े बच्चे साढ़े जो थोड़ी बहुत स्पोर्ट चंकी करते भी हैं तो कोई तो बाहर तुरै तुरैया हूँ कि बाहर के कंट्री दे लेकिन अं कहने कि नहीं तुम इतने रह के काम करो इस पंजाब में भी संभालना जब पूरे हिंदुस्तान में भी संभालना है तो तुम जो थोड़ा बहुत इतनी एजुकेशन प्राप्त करके फिर तुम करो जिद कि इस साडा जो समाज है स्टेट है वह भी उपर जाए तो अगर देखा जाए हम पिंड देखते हैं अभी तो मोस्टली ज्यादा जो मेरे ख्याल से जो बच्चे जो है तकरीबन कनेडा या न्यूजीलैंड आस्ट्रेलिया में दौड़ रहे हैं तो कुछ यही चीज़ा होंगे साढ़िया कि बच्चों को सब तो जो पहले कि सा मेन नशा दौड़ मुक्त किया जाए बाकी जी है इस तो बाद जी नैशनल जी चैंपियनशिप तो बिफोर पहले जी सा हैगी हैगी 5 दिसंबर 4 बठिंडे 4 बठिंडा 4 तरीक जी पंजाब चैंपियनशिप जी है वह बठिंडे की जा रही है जो नैशनल सिलेक्शन जो है बच्चों की उन्होंने भी की जाएगी जो बच्चे पार्टिसिपेट उत्तर करेंगे क्योंकि वह भी एक लिमिट होंगी है कि साढ़े बच्चे जो है वो इन्हें करेंगे मतलब घटो घटे 12-14 बच्चे जो पार्टिसिपेट करेंगे 8 to 8 कैटेगरी जो होंगे कि जो बॉडी बिल्डिंग अलग आ स्पोर्ट्स फिजीक अलग ने इस तरह की कैटेगरियाँ आदि ने वो चीज़ें है फिर उस तो बाद जो है वर्ल्ड चैंपियनशिप जी है वो 6 दिसंबर को लैके 12 दिसंबर तक फोकट जी है थाईलैंड हो रही है तो जिद सारी टीम जी है बच्चे जो पंजाब के लड़के तो जा रहे पंजाब के जा रहे हैं तो मेन कुछ पहली गल है कि साडे जिहड़े बच्चे जो रिप्रजेंट कर अपने पोजिशन चंगी हासिल कर जिद कि उनका भविष्य जरा बहुत वधिया हो गया तो उम्मीद साड़ी यही चीज़ें है क्योंकि असं पंजाब में मेरे ख्याल काफ़ी कॉम्पीटिशन जो अभी करवाने इसे करवाने कि बच्चों का जो सुधार वास्ते बच्चों सही रस्ता देने वास्ते उन्होंने सोसायटी सुधारण वास्ते नशे तो मुक्त कराने वास्ते जिद कि उन्होंने भविष्य जरा व
ਮਤਲਬ ਉੱਪਰ ਹੋਵੇ ਲੇਕਿਨ ਮੈਂ ਇਹ ਗੱਲ ਕਹਾਂਗਾ ਕਿ ਜਿਹੜੇ ਸਪਲੀਮੈਂਟ ਜੋ ਹੈਗਾ ਅਗਿਆ ਕਹਿੰਦੇ ਪ੍ਰੋਟੀਨ ਅਸੀਂ ਲੈ ਲਿਆ ਲੇਕਿਨ ਉਹਦਾ ਨੁਕਸਾਨ ਇਹਦਾ ਨਹੀਂ ਹੈ ਠੀਕ ਹੋ ਗਿਆ ਜਿਹੜੇ ਅਸੀਂ ਸਟੀਰੋਇਡ ਲੈ ਕੇ ਜਾਂ ਬੋਡੀ ਨੂੰ ਬਣਾਉਂਦੇ ਹਾਂ ਉਹਦਾ ਬਹੁਤ ਵੱਡਾ ਲੋਸ ਆ ਜਿਹੜਾ ਅਸੀਂ ਮੈਂ ਮੇਰਾ ਕੰਮ ਕੀ ਹੁੰਦਾ ਸੀਗੇ ਨੈਸ਼ਨਲ ਹੋ ਰਹੀ ਹੈ ਸਪੋਜ ਇੱਥੇ ਲੁਧਿਆਣੇ ਵਿੱਚ ਹੋ ਰਹੀ ਹੈ 23-24 ਦਸੰਬਰ ਨੂੰ ਜਿਹਦੇ ਵਿੱਚ ਨਾਡਾ ਦੀ ਜਿਹੜੀ ਹੈਗੀ ਆ ਉਹ ਟੀਮ ਬਕਾਇਦਾ ਆਉਣੀ ਹੈ ਜਿਹਦੇ 2 ਪੈਸੇ ਤੋਂ ਬਕਾਇਦਾ ਹੋਣੇ ਆ ਜਿਹੜੇ ਬੱਚੇ ਜਿਹੜੇ ਹੈਗੇ ਫੜੇ ਜਾਂਦੇ ਜਾਂ ਕੁਛ ਵੀ ਹੁੰਦਾ ਉਹਨਾਂ 4 ਸਾਲ ਤੱਕ ਉਹਨਾਂ ਦਾ ਬੈਨ ਲੱਗਦਾ ਜਿਹੜੇ 2 ਸਾਲ ਦੇ ਵਿੱਚ ਬੰਦੇ ਜਿਹੜੇ ਦੂਸਰੀ ਵਾਰੀ ਫੜਿਆ ਜਾਂਦਾ ਉਹਨੂੰ ਲੌਂਗ ਲਾਈਫ ਤੱਕ ਹੁੰਦੇ ਇਹਨਾਂ ਨੂੰ ਬੈਨ ਕਰ ਦਿੰਦੇ ਆ ਸਾਡਾ ਮੇਨ ਮਕਸਦ ਗੌਰਮੈਂਟ ਦੇ ਜਿਹੜੇ ਸੈਮੀਨਾਰ ਜਿਹੜੇ ਸੀ ਨਾਡਾ ਦੇ ਜਿਹੜੀ ਏਜੰਸੀ ਜਿਹੜੀ ਹੈਗੀ ਆ ਗੌਰਮੈਂਟ ਦੀ ਉਹਨਾਂ ਦੇ ਸੈਮੀਨਾਰ ਵੀ ਅਸੀਂ ਦਿਖਾਉਂਦੇ ਹਾਂ ਕਿਉਂ ਇਹਨਾਂ ਨੂੰ ਥੋੜ੍ਹਾ ਵੈਲ ਐਜੂਕੇਟ ਕੀਤਾ ਜਾਵੇ ਬੱਚਿਆਂ ਨੂੰ ਸਾਡਾ ਜੋ ਉਪਰਾਲ ਜੋ ਅਸੀਂ ਜੋ ਕਰਦੇ ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੂਰਾ ਇਹਨਾਂ ਨੂੰ ਸਿਖਾਇਆ ਜਾਵੇ ਉਹਨਾਂ ਨੂੰ ਸਮਝਾਇਆ ਜਾਵੇ ਕਿ ਜਿਹੜੀ ਸਟੀਰੋਇਡ ਲੈਂਦੇ ਹਾਂ ਜਾਂ ਉਹ ਗਲਤ ਚੀਜ਼ ਇਸਤੇਮਾਲ ਕਰਦੇ ਜਾਂ ਓਵਰ ਡੋਜ਼ ਅਸੀਂ ਲੈਂਦੇ ਹਾਂ ਉਹ ਗਲਤ ਹੈ ਕਿਉਂਕਿ ਅੱਜ ਦੀ ਡੇਟ ਵਿੱਚ ਬੱਚਿਆਂ ਨੂੰ ਜਿਹੜਾ ਪਤਾ ਨਹੀਂ ਹੈਗਾ ਕਿ ਅਸੀਂ ਸਪੋਜ ਐਕਸਰਸਾਈਜ਼ ਕਰਦੇ ਹਾਂ ਐਕਸਰਸਾਈਜ਼ ਕਰਦੇ ਹਾਂ ਪ੍ਰੋਟੀਨ ਲੋਡਿੰਗ ਕਰਦੇ ਨੇ ਪਹਿਲਾਂ ਤਾਂ ਉਹਨਾਂ ਨੇ ਇੱਕ ਸਕੂਪ ਬੋਲ ਦਿੰਦੇ ਆ ਫਿਰ ਜਾ ਕੇ ਚਿਕਨ ਵੀ ਖਾ ਲਿਆ ਫਿਰ ਉਹਨੇ ਆਂਡੇ ਵੀ ਖਾ ਲਏ ਜਿਹੜੀ ਸਾਡੀ ਬੋਡੀ ਜਿਹੜੀ ਹੈਗੀ ਆ ਉਹ ਜਿਹੜੇ ਕੰਜ਼ਿਊਮ ਕਿੰਨਾ ਕਰਦੀ ਆ ਓਨਲੀ 30 ਗ੍ਰਾਮ ਪਰ ਟਾਈਮ ਜਿਹਦੇ ਇੱਕ ਵਾਰੀ ਸਿਰਫ 30 ਗ੍ਰਾਮ ਤੋਂ ਵੱਧ ਨਹੀਂ ਕਰ ਸਕਦੇ ਅਸੀਂ ਜਿਹੜਾ ਹੋ ਗਿਆ ਪਤਾ ਕਿੰਨੇ ਫਰੂਟ ਲੈ ਕੇ ਕਿੰਨਾ ਕਰ ਦਿੰਦੇ ਹਾਂ ਲੇਕਿਨ ਉਹ ਜਿਹੜਾ ਉਹ ਕਿੰਨੇ ਉਹਦੇ ਜ਼ਿਆਦਾ ਉਹਦਾ ਇਫੈਕਟ ਜਿਹੜਾ ਹੁੰਦਾ ਹੈਗਾ ਇਹਦੇ ਵਿੱਚ ਵੀ ਜਿਹੜੀ ਗਾਈਡੈਂਸ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ ਬੱਚਿਆਂ ਨੂੰ ਪਰ ਉਹ ਜਿਹੜੇ ਦੇਖੇ ਨਾ ਨੈੱਟ ਉੱਤੇ ਦੇਖ ਕੇ ਜਾਂ ਯੂਟਿਊਬ 'ਤੇ ਦੇਖ ਕੇ ਉਹਦੇ ਵਿੱਚ ਜਿੱਦਾਂ ਕਿਸੇ ਨੇ ਪਾ ਦਿੱਤੀ ਕੋਈ ਹਵਾ ਦੇ ਵਿੱਚ ਹੀ ਕਰ ਦਿੱਤਾ ਕਿ ਉਹ ਇੱਕ ਦੂਜੇ ਦਾ ਅੱਗੇ ਅੱਗੇ ਫਾਰਵਰਡ ਕਰੀ ਜਾਂਦੇ ਨੇ ਜਿਹੜਾ ਕਿ ਉਹ ਚੀਜ਼ਾਂ ਬਹੁਤ ਗਲਤ ਨੇ ਇਹਨਾਂ ਬੱਚਿਆਂ ਨੂੰ ਵੀ ਅਤੇ ਜਿਹੜਾ ਹੁਣ ਕਹੀ ਅਸੀਂ ਜਿਹੜੇ ਕਿ ਟ੍ਰੇਨਰ ਉਹ ਪ੍ਰੋਪਰ ਨਹੀਂ ਦੇ ਸਕਦਾ ਗਾਈਡ ਨਹੀਂ ਕਰ ਸਕਦਾ ਕਿ ਕਿਹੜੀ ਚੀਜ਼ ਦੀ ਜ਼ਰੂਰਤ ਆ ਸਰੀਰ ਨੂੰ ਜਾਂ ਕਿਹੜੀ ਨਹੀਂ ਹੈ ਕਿੰਨਾ ਉਹਦਾ ਲੋਡ ਆ ਕਿੰਨਾ ਉਹਦਾ ਬੋਡੀ ਦਾ ਮੈਟਾਬੋਲਿਜ਼ਮ ਹਾਈ ਹੈ ਜਾਂ ਲੋ ਆ ਜਾਂ ਮੀਡੀਅਮ ਟਾਈਪ ਦਾ ਕਿਸ ਟਾਈਪ ਦਾ ਹੈਗਾ ਉਹਦੇ ਉੱਤੇ ਡਿਪੈਂਡੈਂਟ ਡਾਇਟ ਹੁੰਦੀ ਹੈਗੀ ਆ ਸਭ ਤੋਂ ਪਹਿਲਾਂ ਪਹਿਲਾਂ ਤਾਂ ਮੈਂ ਇਹ ਗੱਲ ਕਹਾਂਗਾ ਕਿ ਅੱਜ ਤੱਕ ਜਿੰਨੀ ਮੈਂ ਸਪੋਰਟਸ ਕੀਤੀ ਹੈ ਨਾ ਮੈਂ ਅੱਜ ਤੱਕ ਸਪਲੀਮੈਂਟ ਖਾਧਾ ਨਾ ਮੈਂ ਸਪਲੀਮੈਂਟ ਦਾ ਟੇਸਟ ਦੇਖਿਆ ਅੱਜ ਤੱਕ ਉਹਦੇ ਛੱਡੋ ਮੈਂ ਕੋਲਡ ਡਰਿੰਕ ਦਾ ਟੇਸਟ ਨਹੀਂ ਦੇਖਿਆ ਅੱਜ ਤੱਕ ਕਿੱਦਾਂ ਦਾ ਹੁੰਦਾ ਕਿੱਦਾਂ ਨਹੀਂ ਨੈਚੁਰਲ ਪ੍ਰੋਡਕਟ ਨੈਚੁਰਲ ਪ੍ਰੋਡਕਟ ਵਿੱਚ ਹੈਗਾ ਅਸੀਂ ਜੋ ਪਹਿਲੇ ਕਰਦੇ ਸੀ ਕੀ ਕਰਦੇ ਹਾਂ ਸਵੇਰ ਹਜੇ ਵੀ ਜਿਹੜਾ ਹੁਣ ਹੁਸ਼ਿਆਰਪੁਰ ਜਿੰਮ ਜਿਹੜਾ ਹੈਗਾ ਮੈਂ ਉੱਥੇ ਜਿਹੜੇ ਸਪਲੀਮੈਂਟ ਵਾਲਾ ਨਾ ਹੋ ਰਹੀ ਦਿੰਦਾ ਕੋਈ ਉਹਦੇ ਵਿੱਚ ਸੀਗਾ ਨੈਚੁਰਲ ਜਿਹੜੀ ਚੀਜ਼ ਹੈਗੀ ਉੱਥੇ ਜੋ ਚੀਜ਼ ਹੈ ਜਿਸ ਤੁਹਾਨੂੰ ਚਾਹੀਦਾ ਕੀ ਆ ਪਰ ਹਰ ਚੀਜ਼ ਨੂੰ ਤੁਸੀਂ ਮਤਲਬ ਕਿ ਪ੍ਰੋਪਰ ਕਰੋ ਨੈਚੁਰਲ ਕਰੋ ਘਰ ਦਾ ਖਾਣਾ ਖਾਓ ਇਸ ਤੋਂ ਵੱਡਾ ਤੁਹਾਡਾ ਸਪਲੀਮੈਂਟ ਹੋਰ ਕੀ ਹੋ ਸਕਦਾ ਸਭ ਤੋਂ ਵਧੀਆ ਇਹ ਚੀਜ਼ ਹੈਗੀ ਆ ਹਾਂ ਜੇ ਤੁਸੀਂ ਸਪਲੀਮੈਂਟ ਜ਼ਿਆਦਾ ਜ਼ਰੂਰੀ ਲੈਣਾ ਵੀ ਹੈਗਾ ਅਤੇ ਲੇਕਿਨ ਤੁਸੀਂ ਜ਼ਿਆਦਾ ਤੁਸੀਂ ਪ੍ਰੋਟੀਨ ਲੈ ਲਓ ਉਹ ਵੀ ਜਿਹੜਾ ਕੋਈ ਚੰਗੀ ਕੰਪਨੀ ਦਾ ਲੇਕਿਨ ਕਿਹਾ ਕਿ ਉਹਨੂੰ ਫਿਰ ਕੋਸ਼ਿਸ਼ ਕਰੋ ਅਵੋਇਡ ਹੀ ਕਰੋ ਹਰ ਚੀਜ਼ ਨੂੰ ਘਰ ਦੇ ਵਿੱਚ ਬਹੁਤ ਕੁਛ ਆ ਕਿਉਂਕਿ ਸਾਡਾ ਖਾਣਾ ਜਿਹੜਾ ਨਾ ਜਿਹੜਾ ਪੰਜਾਬ ਦਾ ਖਾਣਾ ਜਿਹਾ ਇਹ ਸਭ ਤੋਂ ਮੈਂ ਕਹਿੰਦਾ ਦੁਨੀਆ ਦੇ ਵਿੱਚ ਮੰਨਿਆ ਹੋਇਆ ਖਾਣਾ ਜਿਹੜਾ ਸਾਡਾ ਰਿਚ ਖਾਣਾ ਹੈ ਅਤੇ ਉਹਨੂੰ ਅਸੀਂ ਹਜ਼ਮ ਕਰ ਦਈਏ ਤਾਂ ਸਾਨੂੰ ਕੋਈ ਮੈਨੂੰ ਸਮਝਦੇ ਕੋਈ ਸਾਨੂੰ ਕਿਸ ਚੀਜ਼ ਦੀ ਲੋੜ ਪਵੇ ਸਰ ਬੋਡੀ ਬਿਲਡਰ ਦੀ ਕਾਫੀ ਫੈਡਰੇਸ਼ਨਸ ਨੇ ਅਤੇ ਇਹ ਚੈਂਪੀਅਨਸ਼ਿਪ ਦੇ ਵਿੱਚ ਕੋਈ ਪਰਟੀਕੂਲਰ ਰੱਖੇਗੀ ਇਹੀ ਫੈਡਰੇਸ਼ਨ ਹਿੱਸਾ ਲਏਗੀ ਕਿ ਓਪਨ ਨਹੀਂ ਨਹੀਂ ਇਹ ਜਦੋਂ ਜਿਹੜੇ ਪਰਟੀਕੂਲਰ ਮੇਨ ਦੀ ਚੀਜ਼ ਆਈ ਜਿੱਦਾਂ ਅਲੱਗ ਅਲੱਗ ਜਿਹੜੀ ਫੈਡਰੇਸ਼ਨ ਜਿਹੜੀ ਆਈਆਂ ਹੁੰਦੀਆਂ ਨੇ ਹੁਣ ਤੁਸੀਂ ਦੇਖਿਆ ਹੋਊਗਾ ਪਿੱਛੇ ਵੀ ਜਿਹੜੇ ਆ ਕੇ ਜਿਹੜੀਆਂ ਹਰ ਕਦੇ ਬੈਨ ਵੀ ਲਗਾਏ ਹੋਏ ਨੇ ਉਹਨਾਂ ਦੇ ਉੱਤੇ ਹੈਗੇ ਜਿਹੜੇ ਕਰਕੇ ਜਿਹੜੀਆਂ ਹੈਗੀਆਂ ਕਿੰਨੀਆਂ ਹੋਈਆਂ ਨੇ ਅਤੇ ਸਾਡਾ ਜਿਹੜਾ ਹੈਗਾ ਬਕਾਇਦਾ ਗਵਰਨਮੈਂਟ ਰੈਕੋਗਨਾਈਜ ਬੋਡੀ ਜਦੋਂ ਆਉਂਦੀ ਹੈਗੀ ਆ ਜਿਹਦੇ ਵਿੱਚ ਸਾਡੇ ਜਿਹੜੇ ਅਵਾਰਡ ਬੱਚਿਆਂ ਨੂੰ ਮੁਵਾ ਜਾਂ ਕੋਈ ਜਿਹਨੂੰ ਕਹਿੰਦੇ ਕੋਈ ਗੌਰਮੈਂਟ ਦਾ ਕੋਈ ਵੀ ਜਿਹੜਾ ਪ੍ਰੋਗਰਾਮ ਨੇ ਪ੍ਰੋਗਰਾਮ ਜਿੱਦਾਂ ਕਹਿ ਦੇ ਰਹੇ ਕਿ ਕਿਸੇ ਨੂੰ ਅਵਾਰਡ ਬੱਚੇ ਨੂੰ ਮਿਲਣਾ ਆ ਤੈਨੂੰ ਧਿਆਨ ਚੰਦ ਅਵਾਰਡ ਆ ਜਾਂ ਪਦਮ ਸ਼੍ਰੀ ਅਵਾਰਡ ਆ ਜਾਂ ਦੂਸਰੇ ਜਿਹੜੇ ਸਪੋਰਟਸ ਦੇ ਅਵਾਰਡ ਨੇ ਉਹ ਸਾਰੇ ਜਿਹੜੇ ਹੈਗੇ ਨੇ ਉਹਨਾਂ ਸਾਨੂੰ ਬਕਾਇਦਾ ਲੈਟਰ ਬਕਾਇਦਾ ਹੱਥ 'ਚ ਆਉਂਦੀ ਆ ਅਤੇ ਉਹ ਅਸੀਂ ਬੱਚਿਆਂ ਦੀ ਜਿਹੜੇ ਚੰਗੇ ਪਰਫੋਰਮ ਕਰਦੇ ਨੇ ਉਹਦਾ ਰਿਕਮੈਂਡ ਕਰਕੇ ਭੇਜਦੇ ਹਾਂ ਕਿ ਇਹਨਾਂ ਨੂੰ ਦਿੱਤਾ ਜਾ ਉਹ ਬੱਚੇ ਜਿਹੜੇ ਸਾਡੇ ਜਿਹੜੇ ਇੱਧਰੋਂ ਪਾਰਟੀਸਪੇਟ ਕੀਤਾ ਆ ਉਹਨਾਂ ਨੂੰ ਗੌਰਮੈਂਟ ਜੋਬ ਤਾਂ ਹੈ ਹੀ ਆ 100% ਉਹ ਹੋ ਰਹੀ ਆ ਦੂਸਰਾ ਉਹਨੂੰ ਜਿਹੜੇ ਜਿਹਨੂੰ ਅੱਜ ਦਾ ਵਾਰ ਪਿਛਲੇ ਸਾਲ ਭਾਸਕਰ ਜਿਹੜਾ ਕੈਬਨ ਆਊਟ ਸੀਗਾ ਰੇਲ ਉਹਨੂੰ ਅੱਜ ਦਾ ਵਾਰ ਮਿਲਿਆ ਕੋਸ਼ਿਸ਼ ਸਾਡੀ ਇਹ ਹੀ ਆ ਕਿ ਜਿਹੜੇ ਕਿਉਂ ਅਸੀਂ ਹਰ ਇੱਕ ਬੱਚੇ ਨੂੰ ਸਮਝਾਉਣ ਕਿਉਂਕਿ ਇੱਥੇ ਜਿਹੜਾ ਸਾਡਾ ਹੈਗਾ ਜੋ ਜਿਹੜੀ ਓਰੀਜਨਲ ਮਾਈਨਰ ਤੋਂ ਮਾਈਨਰ ਜਿਹੜੀ ਫੀਸ ਜਿਹੜੀ ਹੈਗੀ ਸਾਡੀ ਉਹ ਹੁੰਦੀ ਹੈ ਹੁਣ ਤੁਸੀਂ ਪੁੱਛੋ ਕਿੰਨਾ ਕਿਹੜੇ ਲੈਂਦੇ ਹੋ ਅਸੀਂ ਸਿਰਫ ਜਿਹੜੇ ਬੱਚੇ ਆਉਂਦੇ ਨੇ ਪਾਰਟੀਸਪੇਟ ਕਰਦੇ ਨੇ ਜਿਹੜੇ ਹਰ ਸਟੇਟ ਦੇ ਜਾਂ ਜਿਹੜੇ ਬੋਰਡ ਦੇ ਕੋਈ ਵੀ ਚੀਜ਼ ਹੁੰਦੀ ਹੈ ਸਿਰਫ ਅਸੀਂ 1,000 ਰੁਪਈਆ ਟੋਟਲ ਜਿਹੜੀ ਉਹਦੀ ਹੈ ਇੰਟਰੀ ਫੀਸ ਹੁੰਦੀ ਹੈ 1,000 ਦੇ ਵਿੱਚ ਸਮਝ ਲਓ ਅਸੀਂ ਉਹਨੂੰ ਜਿਹੜਾ ਬੈਸਟ ਹੋਟਲ 3 ਦਿਨ ਦਾ ਖਾਣਾ ਪੀਣਾ ਪੂਰਾ ਉਹਨੂੰ ਪੂਰਾ ਉਹਨੂੰ ਉਹ ਦੇਈਦਾ ਹੈਗਾ ਬਾਕੀ ਜਿਹੜੇ ਇਹ ਇੰਨਾ ਹੈਗਾ ਅਤੇ ਜਿਹੜੇ ਇੱਕ ਬੈਸਟ ਫਰੀ ਜਿਹੜਾ ਹੈਗਾ ਦੂਸਰਾ ਜਿਹੜਾ ਅਸੀਂ ਮੋਡਲ ਫਰੀ ਜਿਹੜਾ ਉਹਦਾ ਕਰ ਰਹੇ ਹਾਂ ਉਹਦਾ 3,000 ਰੁਪਏ ਦਾ 3,000 ਰੁਪਏ ਦਾ
ਹੁਣ ਜਿਹੜੇ ਇਹ ਜਿਹੜੇ ਲੋਕ ਜਿਹੜੇ ਦੂਸਰੇ ਕਰ ਰਹੇ ਨੇ ਜਿਹੜੇ ਪੈਸੇ ਕਮਾਉਣ 'ਤੇ ਲੱਗੇ ਹੋਏ ਨੇ ਉਹਨਾਂ ਨੇ 50-50 ਹਜ਼ਾਰ ਰੁਪਏ ਉਹਨਾਂ ਤੋਂ ਲੈਂਦੇ ਨੇ ਠੀਕ ਹੋਏ ਜਿਹੜੇ ਕਿ ਐਕਚੁਅਲੀ ਤਾਂ ਹੈਗਾ ਤਾਂ ਬਹੁਤ ਤਕੜਾ ਬਿਜ਼ਨਸ ਉਹ ਕਰਦੇ ਨੇ ਅਸੀਂ ਦੇਣਾ ਆ ਉਹਨਾਂ ਨੇ ਲੈਣਾ ਆ ਪਰ ਲੇਕਿਨ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਵੀ ਸਮਝ ਚਾਹੀਦੀ ਹੈਗੀ ਆ ਕਿ ਰਾਈਟ ਡਾਇਰੈਕਸ਼ਨ ਕੀ ਹੈ ਅਸੀਂ ਅੱਜ ਤੋਂ ਅੱਜ ਗਾਈਡ ਕਰ ਸਕਦੇ ਹਾਂ ਬੱਚਿਆਂ ਨੂੰ ਸਮਝਾ ਸਕਦੇ ਹਾਂ ਅੱਗੇ ਉਹਨੇ ਇੰਪਲੀਮੈਂਟ ਕਰਨਾ ਕਿਉਂਕਿ ਉਹਦਾ ਰੀਜ਼ਨ ਕੀ ਹੈਗਾ ਕਿ ਜਿਹੜਾ ਸਾਡਾ ਕੰਪੀਟੀਸ਼ਨ ਹੈਗਾ ਮੈਂ ਕਹਿੰਦਾ ਕਿ ਤੁਸੀਂ ਮਤਲਬ ਤੁਹਾਨੂੰ ਨਿਆਤਾ ਸਾਰਿਆਂ ਨੂੰ ਕਿ ਤੁਸੀਂ ਜਦੋਂ ਦੇਖੋਗੇ ਤੁਸੀਂ ਕਹੋਗੇ ਕਿ ਕੰਪੀਟੀਸ਼ਨ ਇਹੀ ਹੈਗਾ ਹੋਰ ਕੁਛ ਨਹੀਂ ਕਿਉਂਕਿ ਜਿਹੜੇ ਸਭ ਤੋਂ ਵਧੀਆ ਮੁੰਡੇ ਜਿਹੜੇ ਹੈਗੇ ਨੇ ਭਾਵੇਂ ਉਹ ਆਪਣੇ ਡਿਫੈਂਸ ਵਿੱਚ ਹੈਗੇ ਨੇ ਆਰਮੀ 'ਚ ਨੇ ਜਾਂ ਆਪਣੇ ਕਿਸੇ ਰੇਲਵੇ ਦੇ ਵਿੱਚ ਹੈਗੇ ਨੇ ਕਿ ਫਿਰ ਪੰਜਾਬ ਪੁਲਿਸ ਦੇ ਵਿੱਚ ਹੈਗੇ ਨੇ ਜਿੰਨੇ ਵੀ ਬੋਰਡਾਂ ਦੇ ਵਿੱਚ ਹੈਗੇ ਨੇ ਸਾਰੇ ਸਾਰੇ ਮੁੰਡੇ ਜਿਹੜੇ ਇਹਦੇ ਵਿੱਚ ਪਾਰਟੀਸਪੇਟ ਕਰਦੇ ਅਤੇ ਉਹਨਾਂ ਨੂੰ ਜੋਬ ਮਿਲਦੀ ਉਹਨਾਂ ਨੂੰ ਪ੍ਰਮੋਸ਼ਨ ਮਿਲਦੀ ਹੈ ਅਤੇ ਸਭ ਤੋਂ ਵੱਡਾ ਕੰਪੀਟੀਸ਼ਨ ਤੇ ਪਰਸੋਂ ਅਸੀਂ ਮਿਲ ਕੇ ਆਏ ਹਾਂ ਸਪੋਰਟਸ ਮਿਨਿਸਟਰ ਨੂੰ ਅਮਿਤ ਖੇਰ ਨੂੰ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਤੇ ਅਸੀਂ ਇਸੇ ਵਾਸਤੇ ਕੀਤਾ ਜੀ ਫਿਰ ਆਸ਼ਵਾਸਨ ਮੇਂ ਰਹਿ ਗਿਆ ਕਿ ਕੁਝ ਅਭੀ ਤੱਕ ਕੋਈ ਆਸ਼ਵਾਸਨ ਨਹੀਂ ਹੈ ਜੀ ਕਰੇਂਗੇ ਵੀ ਜਬ ਕੁਝ ਕਰੇਂਗੇ ਤਾਂ ਹਮ ਬਿਲਕੁਲ ਆਪਣੀ ਪ੍ਰੈਸ ਕਾਨਫਰੰਸ ਬੁਲਾਏਂਗੇ ਔਰ ਸਭ ਸੇ ਜ਼ਿਆਦਾ ਹਾਈਲਾਈਟਸ ਕਰੇਂਗੇ ਸਰਕਾਰ ਕੋ ਕਿ ਇਨ ਸਰਕਾਰੋਂ ਨੇ ਹਮਾਰੇ ਬੱਚੋਂ ਕੇ ਲਿਏ ਕੁਝ ਕੀਆ ਹੈ ਇਹ ਆਮ ਆਦਮੀ ਪਾਰਟੀ ਦਾ ਆਪਣੇ ਮਿਲਿਆ 88 ਵੇ ਸੀਗਾ ਲੇਕਿਨ 1986 ਦਾ ਸੀ ਉਹ ਵਾਰ ਜਦੋਂ ਮੈਂ ਇੱਕ ਅੱਧਾ ਸਾਲ ਡ੍ਰੌਪ ਕੀਤਾ ਉਹਨਾਂ ਗਵਰਨਮੈਂਟ ਨੇ ਸੈਂਟਰ ਗਵਰਨਮੈਂਟ ਨੇ ਆਉਂ ਕੋਈ ਬਹੁਤ ਅੱਛੇ ਹੁੰਦੇ ਨਹੀਂ ਕਰ ਹਾਂਜੀ ਹਾਂਜੀ ਜੋ ਮੈਨੂੰ ਨਹੀਂ ਪਤਾ ਉੱਤਾਂ ਕੋਈ ਨੇਮ ਸੀ ਜੀ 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 ਮਾਨੂੰ ਨੂੰ ਮਿਲਿਆ ਹਾਂਜੀ 1986 ਅਰਜਨਾ ਵਾਰ ਔਰ ਉਸ ਤੋਂ ਬਾਅਦ ਜਿਹੜਾ ਪਦਮ ਸ਼੍ਰੀ ਸੀ 1990 ਦੇ ਵਿੱਚ ਉਹ ਵੀ ਇਸੀ ਬੇਸ ਤੇ ਇਸੀ ਬੇਸ ਤੇ ਕਿ ਜਿਹੜਾ ਵਰਲਡ ਵਿੱਚ ਅਚੀਵਮੈਂਟ ਕੀਤੀ ਜਦੋਂ ਕੀਤਾ ਆ ਉਦੋਂ ਮੈਂ ਸਿਲਵਰ ਬੈਂਡ ਸੀ ਮੇਰੇ ਜਦੋਂ ਟੋਕੀਓ ਵਿੱਚ ਹੋਇਆ ਸੀ ਜਦੋਂ ਅਰਜਨ ਅਵਾਰਡ ਮੈਨੂੰ ਮਿਲਿਆ ਸੀ ਉਹ ਜਿਹੜਾ ਮੈਂ ਅੱਠ ਵਾਰ ਏਸ਼ੀਆ ਚੈਂਪੀਅਨ ਹੋਇਆ ਮਾਨੇ ਤਾਂ ਕਿਸੇ ਬੰਦ ਨਹੀਂ ਸੁਣਿਆ ਐਕਚੁਅਲੀ ਗੇਮ ਕੀ ਹੋਇਆ ਕਿ ਜਿਮ ਹੀ ਨਹੀਂ ਸੀ ਹੁੰਦਾ ਹਿੰਦੁਸਤਾਨ ਜਿਮ ਹੀ ਨਹੀਂ ਸੀ ਕੋਈ ਪਾਕਿਸਤਾਨ ਜਿਮ ਦੇਖੋ ਇਹਦੇ ਲਈ ਥੈਂਕ ਯੂ